ਆਪਾਂ ਵੀ ਬਖਸ਼ਵਾਉਣ ਦਾ ਸ਼ੌਕ ਹੈ, ਸਾਨੂੰ ਪੁੱਛਦੇ ਵੀ ਕਦੀ ਨਹੀਂ ਹੋ ਕਿ ਕਿਹੜੇ ਦੁੱਖਾਂ ਵਿੱਚ ਜ਼ਿੰਦਗੀ ਹੈ। ਤਾਂ ਆਪਾਂ ਜੀ ਫੌਤ ਹੋ ਜਾਣ ਤੇ ਬਾਕੀ ਦਰਸਾਂ ਵਿੱਚ ਜਾਂਦੇ ਵੀ ਨਹੀਂ ਹੋ, ਕਿਉਂਕਿ ਉਹ ਤੇ ਤੇਰੇ ਪਿਓ ਦੇ ਉੱਤੇ ਜਨਾਜ਼ੇ ਦੇ ਉੱਤੇ ਦੁਆ ਦੇ ਵੀ ਮੁਖਾਲਫ ਨੇ। ਦੁਆ ਮੰਗਾਉਣ ਤੇ ਮੁਫਤੀ ਸਾਹਿਬ, ਕੁੱਲਾਂ ਤੇ ਜਾਣ ਤੇ ਅਲਾਮਾ ਸਾਹਿਬ, ਚਾਲੀਸਵੇਂ ਤੇ ਆਉਣ ਤੇ ਮੁਫਤੀ ਕਿਬਲਾ ਰਾਸ਼ਦ ਸਾਹਿਬ, ਜੇ ਤਿਲਾਵਤ ਦੀ ਲੋੜ ਪਵੇ ਤੇ ਕਿਬਲਾ ਕਾਰੀ ਸਾਹਿਬ। ਯਾਰ ਮੈਨੂੰ ਇਸ ਸੁੰਨੀ ਕੌਮ ਦੀ ਸਮਝ ਨਹੀਂ ਆਈ, ਇਹ ਅਗਲੇ ਦੁਸ਼ਮਣਾਂ ਨਾਲ ਲੜੋ, ਤੁਸੀਂ ਸਾਡੇ ਨਾਲ ਸਹੀ ਹੁੰਦੇ ਤੇ ਅਸੀਂ ਦੁਸ਼ਮਣਾਂ ਨਾਲ ਲੜਦੇ। ਕਿਸੇ ਲੜਾਉਣਾ ਚਾਹਤੇ ਹੋ ਹਮੇ ਬਤਾਓ, ਕਿਸੇ ਲੜਾਉਣਾ ਚਾਹੋ, ਕਿਸੇ ਲੜਾਓਗੇ ਹਮੇ, ਕਿਸੇ ਲੜਾਉਣਾ ਚਾਹਤੇ ਹੋ ਹਮੇ ਤੁਮ। ਮੁਫਤੀ ਸਾਹਿਬ ਨੇ 10-12 ਹਦੀਸਾਂ ਮੁਸਲਸਲ ਬੁਖਾਰੀ ਸ਼ਰੀਫ ਦੀਆਂ ਪੇਸ਼ ਕੀਤੀਆਂ, ਕਿਸ ਕੋ ਲੜਾਈ ਕਹਿਤੇ ਹੋ? ਹਮ ਲੜਾਈ ਵਾਲੇ ਨਜ਼ਰ ਆਤੇ ਹੈ ਤੁਮੇ? ਸਾਡੇ ਬਜ਼ੁਰਗਾਂ ਤਲਵਾਰਾਂ ਨਾਲ ਬੰਦੇ ਸਿੱਧੇ ਨਹੀਂ ਕੀਤੇ। ਜਿਹੜਾ ਬੰਦਾ ਨਾ ਬੋਲ ਸਕੇ ਨਾ ਰਿਜ਼ਵੀ ਸਾਹਿਬ, ਯਕੀਨ ਕਰੋ ਮਸੀਤੇ ਆਏ ਹੀ ਨਹੀਂ। ਔਰ ਸਾਡੇ ਬੰਦਿਆਂ ਨੇ ਬੰਦੂਕਾਂ ਨਾਲ ਬੰਦੇ ਸਿੱਧੇ ਨਹੀਂ ਕੀਤੇ। ਮੇਰੇ ਇੱਕ ਮੋਈਨ ਦੀ ਇੱਕ ਨਜ਼ਰ ਨੇ 90 ਲੱਖ ਨੂੰ ਸਿੱਧਾ ਕੀਤਾ। ਇਹ ਜੁਮਲਾ ਕਿਬਲਾ ਮੈਂ ਤੁਹਾਡੀ ਨਜ਼ਰ ਕਰਦਾ ਪਿਆ ਤੇ ਤੁਹਾਡੀ ਖਾਤਰ ਹੀ ਅਸੀਂ ਆਏ ਹਾਂ ਤੇ ਤੁਹਾਡੇ ਹੀ ਅਸੀਂ ਖਾਦਮ ਹਾਂ। ਤਵੱਜੋ ਨਾਲ, ਤੇ ਜਿਹੜੀ ਸਾਡੀ ਜਮਾਤ ਬੈਠੀ ਨੇ, ਮੁਲਕ ਦੀ ਕਰੀਮ ਬੈਠੀ ਇਸ ਮਸੀਤੇ, ਮੁਲਕ ਦੀ ਕਰੀਮ, ਅਹਿਲ ਸੁਨਤ ਦੀ ਕਰੀਮ ਬੈਠੀ ਹੈ। ਤੇ ਇਸ ਗੱਲ ਤੇ ਜੇ ਮੇਰੀ ਜਮਾਤ ਦੀ ਤਾਈਦ ਮੈਨੂੰ ਮਿਲ ਗਈ ਨਾ, ਤੇ ਮੈਂ ਸਮਝਾਂਗਾ ਕਾਰੀ ਆਜ਼ਮ ਸਾਹਿਬ ਨੇ ਜਿਹੜਾ ਆਪਣੇ ਭਰਾ ਨੂੰ ਸੱਦਿਆ ਨਾ, ਸਾਡਾ ਮੁੱਲ ਪੈ ਗਿਆ। ਤਵੱਜੋ, ਉਹ 950 ਸਾਲ ਵਿੱਚ ਜਨਾਬੇ ਨੂਹ ਪਾਕ ਦੀ ਤਬਲੀਗ ਨਾਲ 80 ਬੰਦੇ ਨਿਕਲੇ ਸਨ ਰੱਬ ਨੂੰ ਮੰਨਣ ਵਾਲੇ। 80 ਬੰਦੇ 950 ਸਾਲਾਂ ਵਿੱਚ, ਤੇ ਨਬੀ ਪਾਕ ਨੂੰ ਸਿਰਫ 63 ਸਾਲ ਉਮਰ ਮੁਬਾਰਕ ਦਿੱਤੀ ਸੂ, ਤੇ 63 ਵਿੱਚੋਂ ਆਂਦਾ 40 ਚੋਪਰ ਵੀ ਸੋਹਣਿਆ। ਪੜ੍ਹਨ ਤੇ ਮੈਂ ਤੈਨੂੰ
ਮੈਂ ਕਹਿਣਾ ਕਿ ਹਜ਼ਰਤ ਕਿਬਲਾ ਮੁਫਤੀ ਅਮੀਰ ਸਾਹਿਬ ਦਾਮਤ ਬਰਕਤ ਮੁਨਾਲੀਆ ਦੇ ਕਦਮਾਂ ਤੇ ਹੱਥ ਰੱਖ ਕੇ ਮੌਲਵੀ ਸ਼ਰੀਫ ਉੱਚੀ ਕਹਿਣ ਲੱਗਾ ਉੱਚੀ ਆਵਾਜ਼ ਆਈ ਮਾਈ ਮਦੀਨੇ ਵਾਲਿਆ 23 ਸਾਲ ਵੀ ਬਹੁਤ ਜ਼ਿਆਦਾ ਨੇ ਸੁਣਿਆ ਇੱਥੇ 80 ਤੇ 90 ਵਾਲੀ ਗੱਲ ਕੋਈ ਨਹੀਂ ਆਈ ਇੱਥੇ 80 ਤੇ 90 ਵਾਲੀ ਗੱਲ ਕੋਈ ਨਹੀਂ ਆਈ ਔਰ ਯਾਰ ਦੋ ਬੰਦੇ ਨਿਕਲੋ ਤਕਰੀਰ ਵਾਲੇ 80 ਤੇ 90 ਵਾਲੀ ਸੁਣਿਆ ਗੱਲ ਕੋਈ ਨਹੀਂ ਹੋ ਯਾਰ ਨਾ 23 ਸਾਲਾਂ ਵਿੱਚ ਬੰਦੇ ਤੈਨੂੰ ਮੈਨੂੰ ਮੰਨ ਜਾਣਗੇ ਫਰਮਾਇਆ ਸੁਣਿਆ ਇਹਨਾਂ ਦੇ ਮਨਾਣੇ ਦੀ ਗੱਲ ਹੈ ਤੁਹਾਡੀ ਤਾਂ ਮਿਸਾਲ ਹੀ ਕੋਈ ਨਹੀਂ ਮੈਂ ਤੇਰੀ ਉਮਤ ਵਿੱਚ ਕੱਲਾ ਮੁਈਨ ਖੜਾ ਕਰ ਦਿਆ ਤੇ ਲੱਖਾਂ ਤੇਰਾ ਪੇਜਾ ਇੰਨਾ ਉਹ ਵੀ ਗੰਦਗੀ ਨਾਲ ਭਰਿਆ ਇੰਨਾ ਕਿ ਤੇਰਾ ਪੇਜਾ ਗੰਦਾ ਜਿਹੜਾ ਤਲ ਕੇ ਕੋਈ ਖਾਣ ਲਈ ਤਿਆਰ ਨਾ ਇੰਨਾ ਕੁ ਪੇਜਾ ਹੈ ਮੁਰਗੀ ਦੇ ਆਂਡੇ ਜਿੰਨਾ ਉਹਦੇ ਵਿੱਚ ਹਜ਼ੂਰ ਨੂੰ ਤੋਲਦਾ ਫਿਰਨਾ ਕਾਰੀ ਸਾਹਿਬ ਆਂਦਿਆਂ ਨੂੰ ਮਿਹਨਤ ਕਰੋ ਮੇਰੀ ਖਾਤਰ ਜਦ ਇੰਨੇ ਕੁ ਪੇਜੇ ਆਏ ਸ਼ਾਨ ਰਸੂਲ ਦੀ ਸਮਝਦਾ ਫਿਰਨਾ ਓਏ ਕੋੜਿਆ ਰਾਂਦਾ ਭੋਏ ਤੇ ਪੇਜਾ ਤੇਰਾ ਇੰਨਾ ਕੇ ਤੇ ਸਮਝਦਾ ਉਹਨਾਂ ਨੂੰ ਨੇ ਜਿਹੜੇ ਜਬਰੀਲ ਨੂੰ ਸਮਝ ਨਹੀਂ ਆਏ
ਤੇ ਲਫ਼ਜ਼ ਮੈਂ ਕਹਿੰਦਾ ਪਿਆ, ਤਕਰੀਰ ਮੈਂ ਗਣੀ ਕਰ ਗਿਆ। ਜਦ ਸੁੰਨੀ ਪਬਲਿਕ ਆਪਣੇ ਆਲਮਾਂ ਨੂੰ ਪੁੱਛਣ ਲੱਗਦੀ ਵੀ ਤੁਹਾਡਾ ਕੀ ਹਾਲ ਹੈ, ਮੈਂ ਮਸੀਤੇ ਦੇ ਨਾਲ ਰੱਬ ਤੁਹਾਡੇ ਹਾਲ ਆਪੇ ਬਦਲ ਦੇਗਾ, ਤੁਹਾਡੇ ਹਾਲ ਆਪੇ ਬਦਲੇ। ਮੈਂ ਦੁੱਖ ਦੇ ਉਬਾਲੇ ਨਾਲ ਕਿ ਲਫ਼ਜ਼ ਕਵਾਂ ਕਿਨੂੰ, ਗੈਰ ਮੈਨੂੰ ਆਪਣਾ ਸਮਝਦੇ ਨੇ। ਗੈਰ ਮਸਲਕ ਵਾਲਾ ਮੌਲਵੀ ਸ਼ਬੀਕ ਨੂੰ ਆਪਣੀ ਮਸੀਤ ਨਹੀਂ ਸੱਦ ਸਕਦਾ, ਜੇ ਸੱਦੇ ਮੈਂ ਜਾ ਨਹੀਂ ਸਕਦਾ, ਗੈਰਤ ਦਾ ਸਵਾਲ ਹੈ। ਮੈਨੂੰ ਉਹਨੇ ਨਹੀਂ ਸੱਦਣਾ, ਕਿਉਂਕਿ ਮੈਂ ਜਦੋਂ ਮੌਲਵੀ ਸ਼ਬੀਕ ਵੀ ਉਹਨੂੰ ਕੋਈ ਤਕਲੀਫ਼ ਨਹੀਂ ਦਿੰਦਾ, ਜਦੋਂ ਅੱਗੇ ਲਫ਼ਜ਼ ਚਿਸ਼ਤੀ ਆਏਗਾ ਉਹ ਮੈਨੂੰ ਕਦੀ ਨਹੀਂ ਸਮਝ ਸਕਦਾ। ਜਦੋਂ ਪਤਾ ਲੱਗੇ ਕਿ ਸ਼ੇਖ ਹਦੀਸ ਅਲਾਮਾ ਮੁਫਤੀ ਅਮਜਦ ਸਾਹਿਬ ਇੰਨੀ ਦਿਕਤ ਤੇ ਸ਼ਾਇਦ ਸਾਨੂੰ ਜਰ ਚਾ ਗਿਆ, ਤੇ ਜਦੋਂ ਅੱਗੇ ਸਰੀਦੀ ਆਏਗਾ ਉੱਥੇ ਨਹੀਂ ਚੱਲਦਾ, ਉੱਥੇ ਤੇ ਜੇ ਉਹ ਆਫਰ ਕਰ ਵੀ ਦੇਵੇ ਮੈਂ ਜਾਣਾ ਨਹੀਂ, ਮੇਰੀ ਗੈਰਤ ਦਾ ਸਵਾਲ ਹੈ। ਕਿਉਂ? ਮੇਰਾ ਅਹਿਮਦ ਰਜ਼ਾ ਮੈਨੂੰ ਸਿਖਾਈ ਜਾਂਦਾ ਹੈ ਤੇਰਾ ਮੈਂ ਤੇਰੇ ਗੁਲਾਮੋ ਜ਼ਰੂਰ ਚੁੱਕਿਆ। ਜੇ ਤੁਹਾਨੂੰ ਨਾ ਸੁਣਾਵਾਂ ਮੇਰੀ ਕੌਣ ਸੁਣੇਗਾ, ਮੇਰੇ ਹੈ ਹੀ ਤੁਸੀਂ ਹੋ। ਤੁਸੀਂ ਜੀ ਯਾਰ ਸੁਣਨਾ ਕਹਿੰਦੇ ਹੋ, ਕਹਿੰਦੇ ਹੋ ਮੈਂ ਵੀ ਕਹਿੰਦਾ ਆਪਣਾ ਮਸਲਾ ਕਹਿ ਕੇ ਮੈਂ ਕਿਹਨੂੰ ਸੁਣਾਵਾਂ, ਮੈਂ ਕਿਹੜਾ ਬੰਦਾ ਲੱਭਾਂ ਆਪਣਾ ਦੁੱਖ ਸੁਣਾਉਣ ਵਾਸਤੇ, ਜਦ ਮੇਰੇ ਮਸਲਕ ਦੇ ਬੰਦੇ ਤੁਸੀਂ ਹੋ ਸੁਭਾਨ ਅੱਲਾਹ, ਤੇ ਮੈਂ ਦੁੱਖ ਸੁਣਾਵਾਂ ਕਿ ਨਹੀਂ। ਓਏ ਪੁੱਤਰ ਰੋਵੇ ਦੁਸ਼ਮਣ ਕਦੋਂ ਦੁੱਧ ਦਿੰਦੇ, ਮਾਂ ਬਿਮਾਰ ਵੀ ਹੋਵੇ ਨਾ ਆਂਦੀ ਹੈ ਮੇਰੇ ਆਉਂਦਿਆਂ ਮੇਰਾ ਪੁੱਤਰ ਨਾ ਰੋਵੇ, ਜਿੰਦਾਬਾਦ, ਮੇਰੇ ਆਉਂਦਿਆਂ ਮੇਰਾ ਲਾਲ ਨਾ ਰੋਵੇ। ਤੇ ਜਦੋਂ ਲੋਕਾਂ ਸਾਨੂੰ ਇਹ ਕਿਹਾ ਕਿ ਤੁਸੀਂ ਬਰੇਲਵੀਆਂ ਦੇ ਮੌਲਵੀ ਹੋ, ਕਾਰੀ ਆਜ਼ਮ ਸਾਹਿਬ ਅੱਲਾਹ ਦੀ ਕਸਮ ਹੈ ਕਿ ਮੈਂ ਉਹ ਤਕਰੀਰ ਕਰਦਾ ਪਿਆ ਹਾਂ ਨਾ, ਮੈਨੂੰ ਨਬੀ ਦੀ ਸ਼ਮਾਤ ਪਸੀਦ ਤੋਂ ਅੰਦਰੋਂ ਕਰਦਾ ਪਿਆ, ਤੇ ਤੁਸੀਂ ਇਸ ਦੁੱਖ ਨੂੰ ਮਹਿਸੂਸ ਕਰੋ। ਜਦ ਉਹ ਨਾ ਇਹ ਆਖਿਆ ਕਿ ਤੁਸੀਂ ਹੈ ਹੀ ਇਹਨਾਂ ਦੇ ਮੌਲਵੀ ਹੋ, ਕਿਉਂ ਕਿਉਂ ਖਤਮ ਤੁਸੀਂ ਇਹਨਾਂ ਦੇ ਪੜ੍ਹਦੇ ਹੋ, ਦੁਆਵਾਂ ਇਹਨਾਂ ਲਈ ਕਰਦੇ ਹੋ, ਤੇ ਜਦ ਅਸੀਂ ਖਾਤੇ ਤੁਹਾਡੇ ਪਏ ਹਾਂ ਤੇ ਗੱਲ ਮੈਂ ਕਿਹਨੂੰ ਸੁਣਾਵਾਂ, ਗੱਲ ਕਿਹਨੂੰ ਦੱਸਾਂ, ਗੈਰ ਤਾਂ ਮੈਨੂੰ ਆਪਣਾ ਨਹੀਂ ਸਮਝਦੇ। ਉਹ ਤੇ ਕਹਿੰਦੇ ਨੇ ਮੌਲਵੀ ਸ਼ਬੀਕ ਜਿੰਦਾ ਨਾ ਰਵੇ ਕਿਉਂਕਿ ਉਹ ਮੇਰੇ ਗੈਰ ਨੇ, ਤੇ ਸੁੰਨੀ ਮੁੰਡੇ ਉੱਥੇ ਮੈਂ ਨਿਕਲਿਆ ਨਾ ਤੇ ਆਪਸ ਵਿੱਚ ਗੱਲਾਂ ਕਰਦੇ ਪੈਸਾ, ਇਹ ਮੌਲਵੀ ਗੱਦੋ ਵਾਲਾ ਆ ਗਿਆ ਉਹ ਚਲੋ ਮਿਲ ਲਈਏ ਮਿਲ ਲਈਏ, ਇਹ ਤਾਂ ਮਤਲਬ ਹੈ ਆਪਣਿਆਂ ਨੂੰ ਮਿਲੀ ਦਾ ਨਾ, ਅਸੀਂ ਤੁਹਾਡੇ ਹਾਂ ਭਾਵੇਂ ਟੁੱਟੇ ਹਾਂ ਭਾਵੇਂ ਬੱਚੇ ਹਾਂ, ਉਹਨਾਂ ਸਾਨੂੰ ਤੁਹਾਡਾ ਕਿਹਾ ਵੀ ਇਹ ਬਰੇਲਵੀਆਂ ਦੇ ਮੌਲਵੀ, ਹੁਣ ਦੁੱਖ ਕਿਹਦੇ ਅੱਗੇ ਰੋਈਏ, ਦੁੱਖ ਸੁਣਿਓ ਤੁਹਾਡੇ ਅੱਗੇ ਰੋਂਦੇ ਪਿਆ, ਤੇ ਮੇਰੇ ਦੁੱਖ ਦਾ ਆਖਰੀ ਜੁਮਲਾ ਹੈ